ਗਲਤੀ ਤੋਂ ਵੀ ਅਣਜਾਣ ਸੀ ਅਪਰਾਧ ਨਾ ਮਾਲੂਮ ਸੀ ਗਰਮੀ ਦੀ ਤਪਦੀ ਰੁੱਤ ਸੀ ਧੁੱਪੇ ਖੜਾ ਮਾਸੂਮ ਸੀ ਮੈਂ ਪੁੱਛਿਆ ਕਿ ਕਿਉਂ ਸਜ਼ਾ ਮੈਡਮ ਜੀ ਪਾਈ ਇਸਨੇ ਰੋਟੀ ਕਿਸੇ ਦੀ ਫੇਰ ਜਾਂ ਪੈਨਸਲ ਚੋਰੀ ਆ ਇਸਨੇ ਸੁਣ ਕੇ ਸਹਿਤ ਪ੍ਰਸੰਗ ਦੇ ਲੱਗੀ ਸੀ ਕਰਨ ਵਿਆਖਿਆ ਕਿਸੇ ਜਿੱਤ ਜੀ ਦੇ ਲੋਰ ਵਿੱਚ ਮੈਡਮ ਨੇ ਐਦਾਂ ਆਖਿਆ ਨਾ ਟਿਫਨ ਤੇ ਨਾ ਬੈਗ ਹੀ ਇਹ ਫੋਲ ਦਾ ਫੜਿਆ ਗਿਆ ਅੱਜ ਫੇਰ ਇਹ ਬੱਚਾ ਪੰਜਾਬੀ ਬੋਲਦਾ ਫੜਿਆ ਗਿਆ ਆਉਂਦਾ ਏ ਨੇੜੇ ਪਿੰਡ ਤੋਂ ਅਨਪੜ ਜਿਹੇ ਮਾਪੇ ਨੇ ਇਹਨੂੰ ਕੀ ਸਿੱਖਿਆ ਦੇਣਗੇ ਦੇਸੀ ਜਿਹੇ ਜੋ ਆਪਨੇ ਕਹਿੰਦੀ ਪ੍ਰਿੰਸੀਪਲ ਦੇ ਹੁਕਮਾਂ ਦਾ ਮੈਨੂੰ ਵੇਟਿਆ ਨਿਕਲੇਗਾ ਇਹ ਸਕੂਲ ਚੋਂ ਹੋਵੇਗਾ ਰਸਤੀ ਕੇਟਿਆ ਅੱਖਰ ਨਾ ਇੱਕ ਵੀ ਸਮਝ ਜਾ ਅੱਖਰ ਨਾ ਇੱਕ ਵੀ ਸਮਝਦਾ ਇਸ ਦਾ ਨਾ ਕੋਈ ਹੱਲ ਹੈ ਬੈਠਾ ਅਖੀਰੀ ਬੈਂਚ ਤੇ ਦੋ ਚਾਰ ਦਿਨ ਦੀ ਗੱਲ ਹੈ ਇੰਗਲਿਸ਼ ਦੀ ਬੁੱਕ ਤੇ ਅਥਰੂਸੀ ਡੋਲਦਾ ਫੜਿਆ ਗਿਆ ਅੱਜ ਫੇਰ ਇਹ ਬੱਚਾ ਪੰਜਾਬੀ ਬੋਲਦਾ ਫੜਿਆ ਗਿਆ ਗੁੱਸੇ 'ਚ ਰਹੀ ਸੀ ਬੋਲ ਦੀ ਕੰਬਦੇ ਰਹੇ ਹੱਥ ਪੈਰ ਸੀ ਮਾਸੂਮ ਲਈ ਮੈਡਮ ਦੇਆਂ ਬੋਲਾਂ 'ਚ ਕਿੰਨਾ ਜ਼ਹਿਰ ਸੀ ਮਹਿਸੂਸ ਕੀਤਾ ਮੈਂ ਜਿਵੇਂ ਨਫ਼ਰਤ ਦੀ ਉਸ ਅਖੀਰ ਨੂੰ ਨੀ ਮੀ ਜਿਪਾ ਉਹ ਜਰ ਗਿਆ ਸੀ ਤੰਜ ਵਿਚਲੇ ਤੀਰ ਨੂੰ ਅੱਖਾਂ ਚ ਉਸ ਦੇ ਦਿਸ ਰਹੀ ਸੀ ਤਰ ਰਹੀ लाचारगी ਬੁੱਟਾਂ ਦੇ ਪਾਟੇ ਸੋਲ ਚੋਂ ਸੀ ਝਾਕਦੀ ਵਿਚਾਰਗੀ ਕਹਿੰਦੀ ਏ ਆਂਦਾ ਚਿਰਾਂ ਦਾ ਇੱਕ ਕੋਈ ਯੂਨੀਫਾਰਮ ਵਿੱਚ ਅੱਜ ਪੁੱਛਿਆ ਤਾਂ ਫਿਰ ਬਹਾਨੇ ਟੋਲ ਦਾ ਫੜਿਆ ਗਿਆ ਅੱਜ ਫੇਰ ਇਹ ਬੱਚਾ ਪੰਜਾਬੀ ਬੋਲਦਾ ਫੜਿਆ ਗਿਆ ਕੁਝ ਹੋਸ਼ ਕੋਲੋਂ ਕੰਮ ਲੋ ਫੋਕੇ ਅਸੁੱਲਾਂ ਵਾਲਿਓ मां ਨੂੰ ਪਰਾਈ ਨਾ ਕਰੋ ਮਾਡਲ ਸਕੂਲਾਂ ਵਾਲਿਓ ਇਹ ਦਾ ਨਾ ਰਤਬੇ ਮਿਲਣਗੇ ਗੱਲ ਇਸ ਤਰ੍ਹਾਂ ਜੱਚਦੀ ਨਹੀਂ ਬੋਲੀ ਹੀ ਜਿਸ ਦੀ ਨਾ ਰਹੇ ਉਹ ਕਾਮ ਵੀ ਵਚਦੀ ਨਹੀਂ ਪਹਿਚਾਣ ਵੀ ਔਖੀ ਬੜੀ ਇਸ ਚੱਲ ਰਹੇ ਸੰਤਾਪ ਦੀ ਮਰ ਜਾਣਗੇ ਜਜ਼ਬਾਤ ਜੇ ਬੋਲੀ ਮਰੀ ਮਾਂ ਬਾਪ ਦੀ ਇਹ ਨજર ਕਿਸ ਦੀ ਲੱਗ ਗਈ ਨਾਨਕ ਦੇ ਸੋਹਣੇ ਖਾਬ ਨੂੰ ਹੈਰਾਨ ਹਾਂ ਇਹ ਕੀ ਅਚਾਨਕ ਹੋ ਗਿਆ ਪੰਜਾਬ ਨੂੰ ਹਰ ਸ਼ਖਸ ਹੀ ਦੂਜੇ ਦਾ ਧਾਮਨ ਰੋਲ ਦਾ ਫੜਿਆ ਗਿਆ ਅੱਜ ਫੇਰ ਇਹ ਬੱਚਾ ਪੰਜਾਬੀ ਬੋਲਦਾ ਫੜਿਆ ਗਿਆ ਅੱਜ ਫੇਰ ਇਹ ਬੱਚਾ ਪੰਜਾਬੀ ਬੋਲਦਾ ਫੜਿਆ ਗਿਆ